हाँ जी बाबा जी, पहला तुम अपने बारे दसो कि तुहाडा पूरा नाम की है। मेरे नाम हजे उदा तो पहले नाम पता की है, दर्शू दर्शू आ छे हैं अजाने होंगे हैं उदो, तो दांत मेरे दर्शन ला रहा। अच्छा हाँ जी, तो ये ताड़ी फिर हुण उम्र किन्नी हो गई? उम्र मेरी हुण वेखो जी कोई पहला तो हजे हिसाब कर लो कि नहीं बनती है, मैंने तो चेता भी नहीं, और 15 साल का है पाकिस्तान तो आए। 47 की मंड वेले 15 साल दे। हाँ जी हाँ जी। तो बाबा जी फिर उदो फिर इतने हम शामपुरे पिंड रहन डे हो? हाँ जी। तो इतने कदों तो आए फिर? इतने भी आए सू हो गए होने 40-50 साल, 50 साल हो गए होने। तो इस तो पहला पाकिस्तान के कितने आए? तीन पहला पाकिस्तान तो आए हाँ लाहौर। लाहौर? हाँ जी हाँ जी। लाहौरों फिर ट्रकों से सू उन्होंने आंदा इतने। पिंड अपना कि आदू घमेस? आदू घमेस सन, लागे दो घमेस सन, एक छोटा एक वड्डा, तो एक ना साढ़े पिंड मालां वाली आग छड़दे हाँ। अच्छा जी हाँ जी। कितने पैंदा तहसील जिला कि? जिला सियालकोट पैंदा है। अच्छा जी हाँ जी। तहसील नारो वाले है। इतने फिर कि परिवार है इतने इस पिंड? इस पिंड साडा कल्ला ही घर है। अच्छा जी हाँ जी। दो भरावा एक उधर एक इधर है। पहला लाहौर आए? हाँ जी। लाहौरों फिर अमृतसर आए? अमृतसरों फिर अपना इतने की ना बटाले आए? नहीं अमृतसर तुम्हें रिहायश मिली? नहीं रिहायश नहीं मिली, उत्थे उतरे हम लाहौरों आण के। वो फिर गवर्नमेंट ने तुम्हें शिफ्ट किया? हाँ जी गवर्नमेंट ने किया। तो बाद फिर बटाले करता? फिर बटाले रहे हाँ जी, कोई 6 साल रहे हाँ। सरकार ने तंबू ला के दिते। अच्छा जी। कैंप लाया होना? कैंप लाया है। माशा बहुत ज्यादा है। रिश्तेदार साढ़े आ गए हाँ। बटाले तो बाद फिर किस तरह किया? फिर अभी उतो ट्रक से सू इतने सरकार ने लिया के इतने सू आटा लै जाओ, तो अं पिंड वेख लिया, तो अभी इतने शामपुरे आ गए। अच्छा जी हाँ जी। तो ये जगह फिर जिथे हम रहे गवर्नमेंट ने दी? ये गवर्नमेंट ने नहीं, आ जी जगह ना गवर्नमेंट ने, तो उधर थान हटा थोड़ा जहा वो दिती ही गवर्नमेंट ने। अच्छा जी। वो भी दिती ही इस तरह भी वो भी अपना अलाटमेंट हुई ही। अच्छा आ थान ही लिया जी सरकार ने दिता, सरकार ने दिता ही लोगों को 5-5 मरले। हाँ जी। आ थान फिर अभी उन्होंने को मुल लिया है। परिवार ओदां दे बहुत वधिया हन जी। परिवार ये हुंदा सी कोई रस्ता किते नहीं हुंदा, लंघण नूं वट्टां तों नहीं लंघदे सी, ते किते कोई बत्ती नहीं सी, कोई घर कोई रहन बहन का वह जहाँ इंतजाम नहीं हों, कोई लेंटर नहीं कि पिंड साढ़े पिंड सारे भी लेंटर भी नहीं पा, कच्चे घर हाँ जी। तो फिर उ पिंड कि पिंड छोटा ही? अच्छा जी हाँ जी। कि उस पिंड की उस टाइम? हाँ जी। उस टाइम फिर किन्ने लोग रेंदे होने उस काम चो? काम कोई 15-20 घर होने, 20-25 घर ही होने। 20-25 घर मतलब सारे हिंदू मुसलमान कट्ठे ही रेंदे? अच्छा जी हाँ जी। हिंदुआ के साडे 3-4 घर हैं हिंदुआ के, ते कट्ठे ही रेंदे। हाँ जी। उन्होंने नाम पता चेते तुहानू कोई? हाँ जी दस्सियो भला। एक ना ते हजे हजे साडे प्यो ना ते हजे सुंदर सुंदर दास, ते भरा उहदे चाचा साडा है उहदे नाम है मुंशी, ते एक उहदा मुंडा है उहदे नाम है हंसू ही उहदे सी, हुण ते हंसराज हो गया होगा जां कोई भी, ते एक उहदा मुंडा चंदन है, ते इह साडा परिवार सी। ते एक लागे साडा फुफड़ी उहदा भुल्ला सी। हाँ जी। ते
ਇਹ ਉਦੋਂ ਫਿਰ ਤੁਹਾਡਾ ਉੱਥੇ ਮੇਨ ਰੋਜ਼ਗਾਰ ਕੀ ਜਾਂ ਕਾਰੋਬਾਰ ਉਸ ਟਾਈਮ ਕੀ ਕਰਦੇ ਹੁੰਦੇ ਤੁਹਾਡੇ ਵੱਡੇ ਬਜ਼ੁਰਗ? ਮੇਨ ਬੋਲਤੀ ਕਰਦੇ ਸੀ ਉਦੋਂ ਵੀ ਦਿਹਾੜੀ ਪੱਤਾ ਹੀ ਕਰਦੇ ਦਿਹਾੜੀ ਪੱਤਾ ਹੀ ਤੇ ਤੁਹਾਡੇ ਫਿਰ ਬਾਕੀ ਜਿਹੜੇ ਉੱਥੇ ਹੋਰ ਵੀ ਸੀ ਉਹ ਵੀ ਸਾਰੀ ਦਿਹਾੜੀਆਂ ਕਰਦੇ ਕੋਈ ਜ਼ਿਮੀਦਾਰ ਜਾਂ ਕੋਈ ਹੋਰ ਵੀ ਕਿੱਤੇ ਵਾਲਾ ਕੋਈ ਬੰਦਾ ਹੈਗਾ ਸੀ? ਨਹੀਂ ਇਹੋ ਘਰ ਹਨ ਤਿੰਨ ਚਾਰ ਹੀ। ਅੱਛਾ ਜੀ, ਹਾਂਜੀ। ਤੇ ਕਿਵੇਂ ਦੀ ਉਦੋਂ ਉਸ ਟਾਈਮ ਦੀਆਂ ਦਿਹਾੜੀਆਂ ਤੇ ਅੱਜ ਦੀਆਂ ਦਿਹਾੜੀਆਂ ਦੀ ਕੀ ਫਰਕ? ਮਤਲਬ ਉਦੋਂ ਤੁਸੀਂ ਕਿਹੜੇ ਕਿਹੜੇ ਕੰਮ ਕਰਦੇ ਸੀ ਦਿਹਾੜੀਆਂ? ਕੰਮ ਜ਼ਿਮੀਦਾਰ ਦਾ ਹੀ ਕਰਦਾ ਸੀ, ਵਰਕਰ ਦਾ ਕਰਦਾ ਸੀ। ਅੱਛਾ ਜੀ, ਦਿਹਾੜੀ ਦੂੜੀ ਘੱਟ ਹੀ ਹੁੰਦੀ ਸੀ, ਉਦੋਂ ਜ਼ਿਮੀਦਾਰ ਦਾ ਕੰਮ ਕਰਨਾ ਤੇ ਉੱਥੇ ਹੀ ਸਭ ਕੁਝ ਮਿਲ ਜਾਂਦਾ ਸੀ। ਜਿਹੜਾ ਸਿੱਖ ਪਰਿਵਾਰ ਹੋਏਗਾ ਉਹਨਾਂ ਦੀਆਂ ਜ਼ਮੀਨਾਂ ਤੇ ਹੋਣੀਆਂ? ਹਾਂ, ਜ਼ਮੀਨਾਂ ਉਹਨਾਂ ਦੀਆਂ ਹੈ। ਝੋਨਾ ਦੇਸੀ ਬਾਸਰੀਆਂ ਹੁੰਦੀਆਂ ਹਨ ਤੇ ਦੇਸੀ ਝੋਨੇ ਹੁੰਦੇ ਹਨ। ਪਿੰਡਾਂ ਚ ਜਦੋਂ ਅਸੀਂ ਆਏ ਆ ਨਾ ਉਦੋਂ ਪਿੰਡਾਂ ਦੇ ਵਿੱਚ ਉਹਨਾਂ ਨੇ ਅੱਗ ਲਾਈ ਸੀ ਨਾ ਤੇ ਪਿੰਡ ਸਾਡੇ ਨਾਲ ਸਲੂਕ ਉਹਨਾਂ ਦਾ ਪਿੰਡ ਦਾ ਬੜਾ ਸੀ। ਸਾਡੀਆਂ ਜਿਹੜੀਆਂ ਧੀਆਂ ਭੈਣਾਂ ਹਨ ਤੇ ਉਹਨਾਂ ਨੇ ਵਿੱਚ ਬਹਾਲੀਆਂ ਜਨਾਨੀਆਂ ਨੇ ਉਹਨਾਂ ਦੀਆਂ ਨੇ ਅਤੇ ਵਿੱਚ ਆਪ ਚਾਰ ਸਫੇਰੇ 40-50 ਬਹਿ ਗਈਆਂ ਅਤੇ ਸਾਡੀਆਂ ਧੀਆਂ ਭੈਣਾਂ ਵੀ ਉਹਨਾਂ ਬਹਾਲੀਆਂ ਅਤੇ ਸਾਡੇ ਨਾਲ ਤਾਂ ਉਹਨਾਂ ਦਾ ਪ੍ਰੇਮ ਬੜਾ ਹੈ। ਹਾਂਜੀ, ਅਤੇ ਭਾਈ ਇਹਨਾਂ ਨੂੰ ਕੋਈ ਜੇ ਲਾਂਭੀ ਅੱਗ ਲੱਗੀ ਤਾਂ ਫਿਰ ਲੁੱਟਣ ਲੱਗ ਪਏ ਇੱਕ ਦੂਜੇ ਨੂੰ ਅਤੇ ਫਿਰ ਇਸ ਤਰ੍ਹਾਂ ਅਸੀਂ ਉੱਥੇ ਰਹੇ ਅਤੇ ਉੱਥੇ ਫਿਰ ਸਾਡੀਆਂ ਧੀਆਂ ਭੈਣਾਂ ਨੂੰ ਉਹਨਾਂ ਰਾਤ ਨੂੰ ਉਹਨਾਂ ਉੱਥੇ ਬਹਾਲ ਲੈਣਾ, ਦਿਨੇ ਵੀ ਬਹਾਲ ਲੈਣਾ ਅਤੇ ਅਸੀਂ ਵੀ ਉੱਥੇ ਰਹਿਣਾ। ਸਾਨੂੰ ਉਹਨਾਂ ਕੁਝ ਨਹੀਂ ਆਖਿਆ ਹੁੰਦਾ। ਲੰਬੜਦਾਰ ਵੀ ਆਉਂਦੇ ਸੀ, ਛੋਟਾ ਪਿੰਡ ਸੀ। ਹਾਂਜੀ, ਕਰਲੋ ਘਮੇਸ ਤੇ ਇੱਕ ਸਾਡਾ ਸੀ, ਇਹ ਵੀ ਬੇਸ ਲਗੇ ਬੇਸ ਅਦੋ ਘਮੇਸ ਮਾਲਾਂ ਵਾਲੀ ਵੀ ਆ ਛੱਡਦੇ ਆ। ਪਤਾ ਕੀ ਹੁੰਦਾ ਸੀ ਉਦੋਂ ਵਿਆਹ ਸ਼ਾਦੀ ਹੁੰਦਾ ਸੀ, ਜਿਹੜੇ ਵਿਆਹ ਹੁੰਦਾ ਹਰ ਖੁੱਲਾ ਥਾਂ ਹੁੰਦਾ ਤੇ ਜੰਗਾਂ ਜਿਹੜੀਆਂ ਹਨ ਉਹ ਮੰਜੀਆਂ ਤੇ ਬਹਿ ਜਾਂਦੀਆਂ ਹਨ ਤੇ ਉਹਨਾਂ ਨੂੰ ਸ਼ੱਕਰ ਤੇ ਫਿਰ ਉਹਨਾਂ ਨੂੰ ਇਹੋ ਹੀ ਸ਼ਰਬਤ ਪਿਆਲਣਾ, ਫਿਰ ਸ਼ੱਕਰ ਪਿਆ ਖਵਾਲਣੀ, ਫਿਰ ਰੋਟੀ ਪਾਣੀ ਜਿਹੜਾ ਖਵਾਲਣਾ, ਘਿਓ ਪਾਉਣਾ ਉੱਤੇ, ਸ਼ੱਕਰ ਪਾਉਣੀ ਉੱਤੇ, ਘਿਓ ਪਾਉਣਾ, ਚੌਲ ਦੇਣੇ, ਇਹੋ ਜਿਹਾ ਸਿਲਸਿਲਾ ਹੁੰਦਾ ਸੀ। ਕਿੰਨੇ ਦਿਨ ਫਿਰ ਚੱਲ ਜਾਂਦਾ ਸੀ ਕੰਮ ਵਿਆਹ ਦਾ? ਦੋ ਕੁ ਦਿਨ ਚੱਲਦਾ ਸੀ, ਦੋ ਦਿਹਾੜੀ, ਇੱਕ ਦਿਨ ਬਰਾਤ ਦੇ ਆਉਣਾ, ਅਗਲੇ ਦਿਨ ਚੱਲ ਜਾਂਦਾ, ਰਾਤ ਰਹਿੰਦੀਆਂ। ਕਿੰਨੀ ਉਦੋਂ ਭਰ ਕੇ ਆਉਂਦੀ ਅੱਜ ਜਿਵੇਂ ਹੁਣ ਤਾਂ ਵੇਖਿਆ ਰਿਸ਼ਤੇਦਾਰ ਹੀ ਬੜਾ ਆ ਜਾਂਦਾ। ਹਾਂ, ਉਦੋਂ ਰਿਸ਼ਤੇਦਾਰ ਜਿਹੜੇ ਆਪਣੇ ਹਨ ਨਿਕਦੇ ਉਹਨਾਂ ਨੂੰ ਸੱਦਣਾ, ਦੂਜੇ ਨਹੀਂ ਸੱਦੇ। ਹਾਂਜੀ, ਹੁਣ ਤਾਂ ਆਮ ਦੁਨੀਆਂ ਸੱਦ ਲੈਂਦੀ ਹੈ ਨਾ, ਉਹਦੀ ਮੇਰੀ ਵਾਕ ਵੀ, ਉਹ ਵੀ ਮੇਰਾ ਯਾਰ ਆ, ਉਹ ਨਹੀਂ ਕੰਮ, ਰਿਸ਼ਤੇਦਾਰ ਨੂੰ ਸੱਦਣਾ। ਉਦੋਂ ਫਿਰ ਫਸਲਾਂ ਵੀ ਹਿਸਾਬ ਦੀਆਂ ਨਹੀਂ, ਫਿਰ ਕਿਵੇਂ ਮੰਡੀਆਂ ਵੇਚਦਾ? ਮੰਡੀਆਂ 'ਚ ਕਿੱਥੇ ਬੰਦਾ ਹਿਸਾਬ? ਹਾਂਜੀ, ਨਹੀਂ ਨਹੀਂ ਮੰਡੀਆਂ 'ਚ ਦਾਣੇ ਥੋੜ੍ਹੇ ਹੁੰਦੇ ਆ ਖਾਣ ਯੋਗੇ। ਅੱਛਾ ਜੀ, ਹਾਂਜੀ, ਮੰਡੀਆਂ ਜਿਹੜੇ ਕੋਈ ਥੋੜ੍ਹੇ ਬਹੁਤੇ ਹੁੰਦੇ ਸੀ ਉਹ ਖੱਤਰੀ ਬਾਹਮਣ ਪਤਾ ਕੀ ਕਰਦੇ ਹਨ, ਉਹ ਵਿਆਜੂ ਪੈਸੇ ਦਿੱਤੇ ਹੁੰਦੇ ਹਨ ਅਤੇ ਦਾਣੇ ਉਹ ਲੈ ਜਾਂਦੇ ਹਨ ਅਤੇ ਉਹ ਜ਼ਿਮੀਦਾਰ ਫਿਰ ਵਿਚਾਰੇ ਉੱਦਾਂ ਤੋਂ ਉੱਦਾਂ ਰਹਿ ਜਾਂਦੇ, ਫਿਰ ਉਹਨਾਂ ਕੋਲ ਜਾ ਕੇ ਦਾਣੇ ਲਿਆਉਣੇ, ਦਿਉੜੇ ਦੇਣੇ ਉਹਨਾਂ ਨੇ, ਵਿਆਜੂ ਪੈਸੇ ਦੇਣੇ, ਪਿਛਲੇ ਪੈਸੇ ਮੁਕਾ ਦਿਓ ਤੇ ਤੁਹਾਨੂੰ ਫਿਰ ਦੇ ਦਾਂਗੇ। ਦਿਹਾੜੀ ਤੋਂ ਕੋਈ ਦਿਹਾੜੀ ਨਹੀਂ ਹੁੰਦੀ ਜ਼ਿਮੀਦਾਰਾਂ ਦਾ ਕੰਮ ਕਰਨਾ, ਜ਼ਿਮੀਦਾਰਾਂ ਕੋਈ ਦਾਣੇ ਲੈ ਲੈਣੇ। ਹਾਂਜੀ, ਰੇਟ ਉਦੋਂ ਜੜੋਪੇ ਹੁੰਦੇ ਸਾਡੇ ਉੱਧਰ ਪਾਕਿਸਤਾਨ 'ਚ,
ਅਤੇ ਦੜੋਪਿਆਂ ਦਾ ਹੀ ਜਿਹੜੀ ਚੀਜ਼ ਲੈਣੀ ਦੜੋਪਿਆਂ ਨੇ ਲੈਣੀ ਹੈ ਅਤੇ ਦੜੋਪਿਆਂ ਨੇ ਦੇਣੀ ਆ ਅਤੇ ਰੇਟ ਰਾਟ ਦਾ ਤਾਂ ਉਦੋਂ ਕੋਈ ਪਤਾ ਨਹੀਂ ਸੀ 10 ਰੁਪਈਏ ਮਣ ਕਣਕ ਹੁੰਦੀ ਸੀ 10 ਰੁਪਈਏ 10 ਰੁਪਈਏ ਅੱਛਾ ਜੀ ਹਾਂਜੀ ਅਤੇ ਉਦੋਂ ਫਿਰ ਕਿੰਨੀ ਕੁ ਵੈਲਿਊ ਹੁੰਦੀ ਹੈ 10 ਰੁਪਈਆਂ ਨੂੰ ਕਿੰਨਾ ਵੱਡਾ ਸਮਝਿਆ ਜਾਂਦਾ ਜੀ ਉਹ ਬੜਾ ਵੱਡਾ ਸਮਝਿਆ ਜਾਂਦਾ ਸੀ 10 ਰੁਪਈਏ ਤਾਂ ਪੱਗ 'ਚ 1 ਰੁਪਈਆ ਪੱਗ ਦੇ ਵਿੱਚ ਬੰਨ ਛੱਡਦੇ ਸਨ ਭਾਵੇਂ ਗਲ ਜੇ ਅਤੇ 20 ਵਾਰੀ ਗਲ ਜੇ ਉਹ ਰੁਪਈਆ ਨਹੀਂ ਖਰਚਦੇ ਉਹਦੀ ਇੰਨੀ ਵੈਲਿਊ ਸੀ ਠੀਕ ਹੈ ਜੀ ਹਾਂਜੀ ਫਿਰ ਤੁਸੀਂ ਕਿਹੜੇ ਕਿਹੜੇ ਮਤਲਬ ਸਿੱਕੇ ਵੇਖੇ ਸੀ ਉਦੋਂ ਫਿਰ ਵੇਖਿਆ ਦੁੱਪੜ ਚਵਾਨੀਆਂ ਉਦੋਂ ਵੇਖੇ ਹਜੇ ਜੀ ਦੁੱਪੜ ਪੈਸੇ ਐਡੇ ਐਡੇ ਹੁੰਦੇ ਹੈ ਅਤੇ ਫਿਰ ਮੁੜ ਕੇ ਬੋਰੀ ਵਾਲੇ ਚੱਲੇ ਫਿਰ ਘੋੜੇ ਵਾਲੇ ਅਤੇ ਫਿਰ ਇੱਧਰ ਆਣ ਕੇ ਚੱਲੇ ਆ ਪਹਿਲਾਂ ਹੁੰਦੇ ਹਨ ਧੇਲੇ ਅਤੇ ਚਵਾਨੀਆਂ ਆਨੇ ਤਗੇ ਪੈਸੇ ਅਤੇ ਫਿਰ ਇਹ ਉਹਦਾ ਸਿਰਸਾ ਹਜੇ ਤੇ ਉਦੋਂ ਫਿਰ ਬਾਬਾ ਜੀ ਬੱਤੀ ਵੀ ਨਹੀਂ ਸੀ ਕੁਛ ਵੀ ਨਹੀਂ ਤੇ ਫਿਰ ਕਿਵੇਂ ਲੋਕਾਂ ਦਾ ਰਹਿਣ ਸਹਿਣ ਕਿਸ ਤਰ੍ਹਾਂ ਦਾ ਸੀ ਗਰਮੀ ਜਾਂ ਸਿਆਲ 'ਚ ਰਹਿਣ ਬਹਿਣ ਜੀ ਤੁਹਾਨੂੰ ਦੱਸੀਏ ਸਿਆਲ ਨੂੰ ਤਾਂ ਮੰਜੀਆਂ ਅੰਦਰ ਡਾ ਦੇਣੀਆਂ ਅਤੇ ਬਾਹਰ ਜਦੋਂ ਗਰਮੀ ਹੋ ਰਹੀ ਹੈ ਅਤੇ ਬਾਹਰ ਬੋਲ ਬਾੜ ਹੋਣੇ ਦਰਖਤ ਹੋਣੇ ਅਤੇ ਉਹਨਾਂ ਦਰਖਤਾਂ 'ਚ ਥੱਲੇ ਜਾਣਾ ਦਰਖਤ ਫਿਰ ਬਾਬਾ ਜੀ ਉਸ ਟਾਈਮ ਹਾਂਜੀ ਦਰਖਤ ਅਤੇ ਜਨਾਨੀਆਂ ਨੇ ਕੋਠਿਆਂ 'ਤੇ ਬੰਗਲੇ ਜੇ ਬਣਾ ਲਏ ਜਾਂ ਮੰਜੀਆਂ 2 ਜੋੜ ਕੇ ਉੱਥੇ ਟਾਈਮ ਹੀ ਪਾਸ ਕਰਨਾ ਹੁੰਦਾ ਸੀ ਦਿਹਾੜੀ ਨਗਾਉਣੀ ਹੁੰਦੀ ਸੀ ਉਦੋਂ ਤਾਂ ਇਹੋ ਜਿਹਾ ਸਿਲਸਿਲਾ ਹਜੇ ਤੇ ਲੀੜਾ ਕੱਪੜਾ ਕਿਸ ਤਰ੍ਹਾਂ ਉਦੋਂ ਫਿਰ ਮਤਲਬ ਪਿੰਡਾਂ 'ਚ ਮਿਲ ਜਾਂਦਾ ਸੀ ਕਿ ਜਾਂ ਉਰੇ ਪਰੇ ਜਾਣਾ ਪੈਂਦਾ ਸੀ ਤੁਹਾਨੂੰ ਕਾਹਦਾ ਵਿਆਹਾਂ ਦਾ ਕੋਈ ਵੀ ਆਮ ਜਿਵੇਂ ਨਹੀਂ ਉਹ ਲੀੜਾ ਕੱਪੜਾ ਸਾਨੂੰ ਇਹ ਸੀ ਕਪਾਵਾਂ ਹੁੰਦੀਆਂ ਹਨ ਅਤੇ ਉਹ ਕਪਾਵਾਂ ਨੂੰ ਨਾ ਅਤੇ ਫਿਰ ਜਨਾਨੀਆਂ ਵੇਚ ਕੇ ਨਾ ਅਤੇ ਉਹਨਾਂ ਨੂੰ ਕੱਟਦੀਆਂ ਹਨ ਕੱਟ ਕੇ ਅਤੇ ਫਿਰ ਜਲਾਇਆਂ ਨੂੰ ਦਿੰਦੀਆਂ ਹਨ ਅਤੇ ਉਹ ਫਿਰ ਸਾਨੂੰ ਕੱਪੜਾ ਉਹ ਮਿਲਦਾ ਸੀ ਖੱਦਰ ਅਤੇ ਕੋਈ ਦਰਜੀ ਦੁਰਜੀ ਵੀ ਨਹੀਂ ਹੁੰਦਾ ਉੱਦਾਂ ਹੀ ਦਰਦੀਆਂ ਆਪ ਹੀ ਸਿਉਂ ਕੇ ਕੱਟ ਕੁੱਟ ਕੇ ਅਤੇ ਸਿਉਂ ਲੈਂਦੀਆਂ ਹਨ ਇੱਦਾਂ ਦਾ ਰਹਿਣ ਬਹਿਣ ਹੁੰਦਾ ਹਜੇ ਕੱਪੜੇ ਦਾ ਠੀਕ ਹਾਂਜੀ ਅਤੇ ਫਿਰ ਕਿਸ ਤਰ੍ਹਾਂ ਤੁਹਾਡਾ ਜਿਹੜੇ ਜ਼ਿਮੀਂਦਾਰ ਸੀ ਉਹ ਫਿਰ ਕਿਸ ਤਰ੍ਹਾਂ ਮਤਲਬ ਲਿਆਜੀ ਹੁੰਦੇ ਸੀ ਕਿ ਜਾਂ ਕਿਵੇਂ ਦੇ ਸੁਭਾਅ ਹੁੰਦੇ ਲਿਆਜੀ ਹੁੰਦੇ ਹਾਂ ਅੱਛਾ ਜੀ ਹਾਂਜੀ ਚੰਗੇ ਹੀ ਬੰਦੇ ਲਿਆਜੀ ਹਾਂ ਅੱਜ ਕੱਲ੍ਹ ਜਿਵੇਂ ਅਸੀਂ ਆਂਢ ਗੁਆਂਢ 'ਤੇ ਜਾਂ ਕੋਈ ਭੈਣ ਭਰਾ 'ਤੇ ਵੀ ਕੋਈ ਗੱਲ ਹੋਵੇ ਤਾਂ ਅਸੀਂ ਘੱਟ ਵੱਧ ਹੀ ਜਾਂਦੇ ਹਾਂ ਜਾਂ ਕੋਈ ਵਿਰਲਾ ਹੀ ਸਾਂਭਦਾ ਹਾਂਜੀ ਅਤੇ ਉਸ ਟਾਈਮ ਮਤਲਬ ਇਸ ਤਰ੍ਹਾਂ ਕਿਵੇਂ ਦਾ ਮਾਹੌਲ ਸੀ ਪਿੰਡਾਂ ਦਾ ਏਕਾ ਕਿਸ ਤਰ੍ਹਾਂ ਦਾ ਸੀ ਉਹ ਸਾਰਿਆਂ ਦਾ ਬਹੁਤ ਵਧੀਆ ਏਕਾ ਸੀ ਜਿਵੇਂ ਕਿਸੇ ਦੇ ਘਰ ਵਿਆਹ ਹੋਣਾ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਣਾ ਅਤੇ ਉਹ ਫਿਰ ਰਲ ਮਿਲ ਕੇ ਭੁਗਤਾ ਲੈਂਦੇ ਸੀ ਅੱਛਾ ਜੀ ਭੁਗਤਾਉਂਦੇ ਸੀ ਚੰਗੇ ਹਾਂ ਇੱਕ ਪਿੰਡ ਸਾਡੇ ਜਾਨੀ ਸੀ ਬਹੁਤ ਚੰਗਾ ਬੰਦਾ ਸੀ ਅਤੇ ਇੱਦਾਂ ਕਰਕੇ ਚੰਗੇ ਬੰਦੇ ਹਾਂ ਤੁਹਾਡੇ ਪਿੰਡ 'ਚ ਫਿਰ ਸਭ ਤੋਂ ਤਗੜਾ ਕਿਹੜਾ ਤਗੜਾ ਜਾਨੀ ਸੀ ਅੱਛਾ ਜੀ ਹਾਂਜੀ ਹੋਰ ਵੀ ਸੀ ਉਹਦਾ ਮੈਨੂੰ ਨਾਂ ਨਹੀਂ ਉਹਦਾ ਵੀ ਨਾਂ ਮੈਨੂੰ ਨਹੀਂ ਆਉਂਦਾ ਚੇਤੇ ਵੀ ਉਹ ਵੀ ਚੰਗਾ ਬੰਦਾ ਸੀ ਹਾਂਜੀ ਜ਼ਿਮੀਂਦਾਰ ਸੀ ਜ਼ਿਮੀਂਦਾਰ ਸੀ ਕੀ ਸਿੱਖ ਸੀ ਮੁਸਲਮਾਨ ਮੁਸਲਮਾਨ ਅੱਛਾ ਮੁਸਲਮਾਨ ਹਾਂਜੀ ਅਤੇ ਉਹਦਾ ਫਿਰ ਅੱਗੋਂ ਖਾਨਦਾਨ ਕਿਸ ਤਰ੍ਹਾਂ ਉਹ ਵੀ ਪਿੰਡ ਰਹੇ ਕਿ ਜਾਂ ਉਹ ਵੀ ਬਾਅਦ 'ਚ ਛੱਡ ਗਏ ਨਹੀਂ ਖਾਨਦਾਨ ਉਹ ਉੱਥੇ ਹੀ ਰਹੇ ਨੇ ਕਿ ਉਹ ਮੁਸਲਮਾਨ ਹੀ ਹਾਂ ਮੁਸਲਮਾਨ ਉਹ ਉੱਥੇ ਹੀ ਰਹੇ ਨੇ ਅੱਛਾ ਹਾਂਜੀ ਅਤੇ ਫਿਰ ਜਦੋਂ ਵੰਡ ਹੋਈ ਆ ਵੰਡ ਤੋਂ ਫਿਰ ਕਿੰਨਾ ਕੁ ਰੌਲਾ ਰੌਲਾ ਪੈ ਗਿਆ ਸੀ ਪਹਿਲਾਂ ਕਿ ਵੰਡ ਹੋਣੀ ਆ ਜੀ ਕਿਸੇ ਨੇ ਇੱਥੇ ਰਹਿਣਾ ਵਾ ਕਿਸੇ ਨੇ ਉੱਧਰ ਜਾਣਾ ਆ ਉਹ ਗੇਤਰਾ ਹੀ ਪੈ ਗਿਆ ਸੀ ਕੋਈ 2 ਕੁ ਮਹੀਨੇ ਗੇਤਰਾ 3 ਪਿਆ ਸੀ 3 ਕੁ ਮਹੀਨੇ ਵੀ ਹਿੰਦੂ ਉੱਧਰ ਚਲੇ ਜਾਣੇ ਆ ਅਤੇ ਮੁਸਲਮਾਨ ਇੱਧਰ ਰਹਿਣੇ ਨੇ ਅਤੇ ਇੱਧਰ ਫਿਰ ਮੁਸਲਮਾਨਾਂ ਦਾ ਇਹਦੋ ਮੁਸਲਮਾਨ ਗਏ ਆ ਨਾ ਵੀ ਜਦੋਂ ਉਦੋਂ ਫਿਰ ਉਹਨਾਂ ਨੇ ਉਦੋਂ ਹਿੰਦੂ ਕੱਢੇ ਆ ਹਾਂ ਸਿੱਖ ਹਿੰਦੂ ਫਿਰ ਉਹਨਾਂ ਨੇ ਕੱਢੇ ਜਾ ਕੇ ਉਹਨਾਂ ਆਖਿਆ ਦੀਆਂ ਧੀਆਂ ਪੈਣਾ ਖੋਲੀਆਂ ਜੀ ਉਹ ਕੀਤਾ ਜੀ ਇਹ ਕੀਤਾ ਅਤੇ ਫਿਰ ਉਹਨਾਂ ਵੀ ਅਸਕਰ ਗਰਮ ਹੋਣਾ ਸੀ ਉਹ ਤਾਂ ਚਲੋ ਜਦੋਂ ਹੋਇਆ ਕੀਤਾ ਤਾਂ ਸਾਰਿਆਂ ਨੇ ਸਾਡੇ ਤੁਹਾਡੇ ਵਰਗਿਆਂ ਸੀ ਨਾ ਕਿ ਪਹਿਲਾਂ ਲੁੱਟ ਖਸੁੱਟ ਵੀ ਉਹਨਾਂ ਹੀ ਕੀਤੀ ਹਾਂਜੀ ਹਾਂਜੀ ਜੇ ਗੌਰਮੈਂਟ ਹੌਂਸਲੇ ਨਾ ਕਰਾ ਦਿੰਦੀ ਭਾਵੇਂ ਕਰਾ ਦਿੰਦੀ ਹਾਂਜੀ ਅਤੇ ਫਿਰ ਕਿਵੇਂ ਮਤਲਬ ਤੁਹਾਡੇ ਉੱਥੇ ਪਿੰਡਾਂ ਨਾਲ ਕੀ ਮਾਹੌਲ ਰਿਹਾ ਸੀ ਉਹ ਦਿਨ 47 ਦੀ ਫਿਰ ਵੰਡੀ ਹੋਈ ਫਿਰ ਘਰ ਕੀ ਸਾਡੇ ਨਹੀਂ ਸੀ ਏਡੀ ਆਮ ਵੱਡ ਟੁੱਕੋ ਹੀ ਜਿਹੜੇ ਹਿੰਦੂਆਂ ਦੇ ਪਿੰਡ ਹਨ ਉਹਨਾਂ ਦੇ ਵਿੱਚ ਵੱਡ ਟੁੱਕੋ ਹੀ ਸੀ ਜ਼ਿਆਦਾ ਅੱਛਾ ਜੀ ਅਤੇ ਫਿਰ ਕੀ ਮਤਲਬ ਉਦੋਂ ਗੌਰਮੈਂਟ ਨੇ ਜਾਂ ਪੁਲਿਸ ਕੁਛ ਵੀ ਨਹੀਂ ਹੁੰਦੀ ਸਾਂਭਣ ਵਾਸਤੇ ਨਾ ਕੋਈ ਨਹੀਂ ਹੁੰਦਾ ਅੱਛਾ ਜੀ ਹਾਂਜੀ ਅਤੇ ਜਿਵੇਂ ਪਿੰਡਾਂ ਕਈਆਂ ਤੁਸੀਂ ਆਖਣੇ ਪਿੰਡਾਂ ਦਾ ਹਿੰਦੂ ਸੀ ਜਾਂ ਮੁਸਲਮਾਨ ਰਹਿੰਦੇ ਸੀ ਅਤੇ ਉਹ ਫਿਰ ਮਤਲਬ ਉਹਨਾਂ ਨੇ ਕੋਈ ਰਾਖੀ ਬਾਖੀ ਕੀਤੀ ਕੋਈ ਤੁਹਾਨੂੰ ਨਹੀਂ ਉਹ ਐਸੀ ਵੈਸੀ ਜਿਹੜੇ ਹਨ ਉਹ ਪਿੰਡ ਚੰਗੇ ਹਨ ਅਤੇ ਉਹਨਾਂ ਪਿੰਡ 'ਚ ਕੋਈ ਹਿੰਦੂ ਮੁਸਲਮਾਨ ਦਾ ਨਹੀਂ ਵਿਚਾਰ ਕਰਦੇ ਆ ਕਦੇ ਅਤੇ ਜਿਹੜੇ ਮੁਸਲਮਾਨ ਬਹੁਤੇ ਪਿੰਡ ਹਨ ਅਜੇ ਕੋਈ ਇੱਥੇ ਹਨ ਮੁਸਲਮਾਨ ਹਨ ਅਤੇ ਇਹ ਫਿਰ ਜਿੱਥੇ ਆਪ ਛੱਡ ਆਉਂਦੇ ਹਨ ਵੀ ਜਾਓ ਨਿਕਲ ਜਾਓ ਅਤੇ ਜੇ ਰੌਲਾ ਬਣ ਜਾਏ ਤਾਂ ਫਿਰ ਆ ਜਾਇਓ ਪਹਿਲਾਂ ਵੀ ਕੋਈ ਆ ਗਏ ਹੋਣੇ ਪਹਿਲਾਂ ਛੱਡ ਗਏ ਹੋਣੇ ਰੌਲਾ ਪੈਣ ਤੋਂ ਪਹਿਲਾਂ ਵੀ ਕੋਈ ਨਹੀਂ ਰੌਲੇ ਤੋਂ ਪਹਿਲਾਂ ਕੋਈ ਨਹੀਂ ਆਇਆ
ਰੌਲਾ ਕਿੰਨੇ ਦਿਨ ਚ ਪੈ ਗਿਆ ਫਿਰ ਵੰਡ? ਉਹ ਰੌਲਾ ਪੈ ਗਿਆ ਹਜੇ ਕੋਈ ਮਹੀਨੇ ਦੇ ਵਿੱਚ ਵਿੱਚ ਹੀ ਪੈ ਗਿਆ। ਹਾਂਜੀ ਤੇ ਤੁਸੀਂ ਖੁਦ ਵੇਖੇ ਮਤਲਬ ਉੱਥੇ ਵਾਟਰ ਟੋਕ ਹੁੰਦੀ? ਹਾਂਜੀ ਵੇਖੀ। ਅੱਛਾ ਜੀ, ਤੁਹਾਡਾ ਫਿਰ ਸਾਰਾ ਪਰਿਵਾਰ ਬਚ ਗਿਆ? ਸਾਡਾ ਸਾਰਾ ਹੀ ਪਰਿਵਾਰ ਬਚ ਗਿਆ। ਤੁਹਾਡਾ ਕਿਤਨਾ ਬਚਾਅ ਹੋਇਆ? ਸਾਡਾ ਬਚਾਅ ਇਸ ਤਰ੍ਹਾਂ ਹੋਇਆ, ਸਾਡੇ ਨਾਲ ਪਿੰਡ ਦਾ ਸਲੂਕ ਚੰਗਾ ਸੀ। ਹਾਂਜੀ ਅਤੇ ਫਿਰ ਸਾਡਾ ਸਲੂਕ ਬਹੁਤ ਚੰਗਾ ਸੀ ਅਤੇ ਫਿਰ ਸਾਨੂੰ ਆਉਂਦੇ ਹਾਂ ਵੀ ਮੁਸਲਮਾਨ ਹੋ ਜਾਓ ਅਤੇ ਸਲੂਕ ਜੀ ਸੀ ਅਤੇ ਸਾਨੂੰ ਆਉਂਦੇ ਮੁਸਲਮਾਨ ਹੋ ਜਾਓ ਤਾਂ ਅਸੀਂ ਮੁਸਲਮਾਨ ਨਹੀਂ ਹਨ ਹੋਏ ਅਤੇ ਫਿਰ ਅਸੀਂ ਆਖਿਆ ਇਹਨਾਂ ਬਰੋਬਰੀ ਕਰ ਲੈਣਾ, ਪਿੰਡ ਹੀ ਜ਼ਿਆਦਾ ਵੱਡਾ ਸੀ ਅਤੇ ਉਹ ਫਿਰ ਅਸੀਂ ਫਿਰ ਰਾਤ ਨਿਕਲ ਆਏ ਚੋਰੀ। ਅੱਛਾ, ਰਾਤ ਰਾਤ ਆਏ ਫਿਰ ਲਾਹੌਰ ਪਹਿਲਾਂ ਗਏ ਤੁਸੀਂ? ਨਹੀਂ, ਉੱਥੇ ਸਾਡੇ ਲਾਗੇ ਆ ਭੇਜੋ ਵਾਲੀ, ਉੱਥੇ ਰੇਲ ਗੱਡੀ ਆਉਂਦੀ ਸੀ, ਇੱਥੇ ਨਾਲ ਨਾਲ ਲੰਘਦੀ ਹੁੰਦੀ ਹੈ ਅਤੇ ਉਹ ਭੇਜੋ ਵਾਲੀ ਫਿਰ ਅਸੀਂ ਆਏ ਅਤੇ ਉੱਥੇ ਫਿਰ ਅਸੀਂ ਆਣ ਕੇ ਨਾ ਅਤੇ ਗੱਡੀ ਆ ਗਈ 4 ਵਜੇ ਨਾਲ ਅਤੇ ਉਹ ਫਿਰ ਗੱਡੀ ਅਸੀਂ ਆਣ ਕੇ ਅਤੇ ਲਾਹੌਰ ਗਏ। ਅਤੇ ਲਾਹੌਰ ਫਿਰ ਕਿਸ ਤਰ੍ਹਾਂ ਟ੍ਰੇਨ ਜਦੋਂ ਆਈ, ਟ੍ਰੇਨ 'ਚ ਮਤਲਬ ਤੁਹਾਨੂੰ ਲਾਹੌਰ ਤੱਕ ਜਾਣ 'ਚ ਕੋਈ ਮੁਸ਼ਕਲ ਨਹੀਂ ਆਈ? ਨਾ, ਕੋਈ ਮੁਸ਼ਕਲ ਨਹੀਂ ਹੋਈ, ਕੁਝ ਪਲੇਟਫਾਰਮ 'ਤੇ ਉੱਤਰ ਗਏ ਸੀ ਅਤੇ ਉੱਤਰ ਕੇ ਤਾਂ ਆਉਂਦੇ ਨੇ ਵੀ ਗੱਡੀ ਪਾਕਿਸਤਾਨ ਨੂੰ ਲੱਗੀਆਂ ਜੇ ਟਰੱਕ ਲੱਗੇ ਜੇ ਅਤੇ ਟਰੱਕ ਉਦੋਂ ਫਿਰ ਅਸੀਂ ਉੱਥੇ ਟਰੱਕ 'ਤੇ ਬਹਿ ਗਏ। ਤੇ ਨਹੀਂ ਤੁਹਾਨੂੰ ਕੋਈ ਆਪਣਾ ਨਾਂ ਪਤਾ ਲਿਖਵਾਉਣਾ ਪਿਆ ਹੀ ਹੋਣਾ ਮੈਂ ਕਿ ਮੈਂ ਕਿੱਥੋਂ ਆਇਆ ਜਾਂ ਕਿੱਥੇ ਕੀ ਛੱਡ ਕੇ ਆਇਆ ਕੀ ਨਹੀਂ ਹੈਗਾ? ਉਹਨਾਂ ਆਖੇ ਕਿੱਥੋਂ ਆਇਆ, ਅਸੀਂ ਆਖਿਆ ਪਾਕਿਸਤਾਨ ਤੋਂ ਆਏ। ਉਦੋਂ ਇਹ ਸੀ ਵੀ ਜਿਹੜਾ ਜੀ ਕਰਦਾ ਸੀ ਪਾਕਿਸਤਾਨ ਨੂੰ ਆ ਜਾਂਦਾ ਸੀ, ਜਿਹੜਾ ਜੀ ਕਰਦਾ ਸੀ ਲਾਹੌਰ ਉੱਧਰ ਨੂੰ ਚੱਲ ਜਾਂਦਾ ਸੀ ਹਿੰਦੁਸਤਾਨ ਨੂੰ। ਹਾਂਜੀ, ਉਦੋਂ ਫਿਰ ਵੰਡ ਤੋਂ ਪਹਿਲਾਂ ਵੀ ਤੁਸੀਂ ਫਿਰ ਇੱਧਰ ਆਉਂਦੇ ਜਾਂਦੇ ਕਦੀ ਆਏ ਹਿੰਦੁਸਤਾਨ ਜਾਂ ਕਿਸ ਤਰ੍ਹਾਂ? ਨਾ, ਪਹਿਲਾਂ ਨਹੀਂ ਆਏ ਕਦੀ। ਮਤਲਬ ਕਿ ਪਾਕਿਸਤਾਨ ਦੇ ਬਾਅਦ 'ਚ ਇੱਕ ਨਾਂ ਦਿੱਤਾ ਗਿਆ, ਪਹਿਲਾਂ ਤਾਂ ਲਗਭਗ ਸਾਰਾ ਹਿੰਦੁਸਤਾਨ ਹੀ ਆ। ਹਾਂਜੀ, ਹੈ ਨਾ, ਇੱਕੋ ਹੀ ਗੱਲ। ਹਾਂ, ਤਾਂ ਉਹ ਤੋਂ ਪਹਿਲਾਂ ਤੁਸੀਂ ਜਿਵੇਂ ਇੱਧਰ ਆਹਲੇ ਏਰੀਏ ਜਿਵੇਂ ਆਪਾਂ ਰਹਿਣ ਡਏ ਹਾਂ, ਗੁਰਦਾਸਪੁਰ ਦੇ ਅੰਮ੍ਰਿਤਸਰ ਦੇ ਬਾਰਡਰ ਦੇ ਹੀ ਆਪਾਂ। ਹਾਂਜੀ, ਅਤੇ ਇਸ ਏਰੀਏ ਪਹਿਲਾਂ ਵੀ ਕਦੀ ਆਏ ਸੀ? ਨਾ, ਪਹਿਲਾਂ ਨਹੀਂ ਆਏ। ਕੋਈ ਰਿਸ਼ਤੇਦਾਰੀ ਕੁਛ? ਕੋਈ ਰਿਸ਼ਤੇਦਾਰੀ ਨਹੀਂ, ਇੱਧਰ ਹੀ ਰਿਸ਼ਤੇਦਾਰੀ। ਅਤੇ ਫਿਰ ਉੱਧਰੋਂ ਜਦੋਂ ਲਾਹੌਰੋਂ ਫਿਰ ਤੁਸੀਂ ਚੜ੍ਹੇ ਤਾਂ ਤੁਸੀਂ ਮਤਲਬ ਪਹੁੰਚ ਗਏ ਹੁਣ ਕੋਈ ਦੂ ਘੰਟੇ ਪਹੁੰਚ ਗਏ, ਲਾਗੇ ਸੀ ਇੱਥੋਂ, ਇੱਥੇ ਲਾਹੌਰ ਲਾਗੇ ਆ। ਹਾਂਜੀ, ਅਤੇ ਉਹ ਤੋਂ ਬਾਅਦ ਫਿਰ ਤੁਹਾਨੂੰ ਸਿੱਧਾ ਅੰਮ੍ਰਿਤਸਰ ਲੈ ਆਉਂਦਾ ਉਹਨਾਂ ਨੇ? ਉੱਥੋਂ ਲਈ ਅੰਮ੍ਰਿਤਸਰ ਦੀ, ਅੰਮ੍ਰਿਤਸਰੋਂ ਫਿਰ ਅੰਮ੍ਰਿਤਸਰ ਲਾਹੌਰ ਟੋਲਾ ਅਤੇ ਫਿਰ ਅਸੀਂ ਆਪਾਂ ਇੱਥੇ ਆ ਗਏ ਅੰਮ੍ਰਿਤਸਰ ਆ ਗਏ। ਰਾਹ 'ਚ ਕੋਈ ਮਤਲਬ ਗੱਲਬਾਤ ਨਹੀਂ? ਰਾਹ 'ਚ ਗੱਲਬਾਤ ਹੋਈ ਸੀ, ਆਉਂਦੇ ਹਨ ਵੀ ਮੁਸਲਮਾਨ ਜਿਹੜੇ ਆ ਨਾ ਅਤੇ ਹਿੰਦੂ ਜਿਹੜੇ ਨੇ ਇਹ ਮਾਰ ਦੇਣੇ ਆ ਸਾਰੀਆਂ ਜਿੰਨੀਆਂ ਗੱਡੀ ਬੜੀ ਸੀ, ਕੋਈ 100 ਟਰੱਕ ਹੋਣਾ ਲੱਗਾ ਅਤੇ ਉਹਨਾਂ ਮੁਸਲਮਾਨਾਂ ਦਾ ਵੀ ਲੱਗਾ ਹੋਇਆ ਸੀ, ਦੋਵੇਂ ਇੱਕ ਉਸ ਪਾਸੇ ਅਤੇ ਇੱਕ ਇਸ ਪਾਸੇ ਹਨ। ਤਾਂ ਉਹ ਕਹਿਣ ਲੱਗੇ ਵੀ ਅਸੀਂ ਹਿੰਦੂ ਜਿਹੜੇ ਨੇ ਮਾਰ ਦੇਣੇ ਆ। ਉਹ ਸਾਡੇ ਇੱਧਰ ਦੇ ਆਖਣ ਲੱਗੇ ਆਪਣਾ ਸਾਡੇ ਹਿੰਦੁਸਤਾਨ ਦੇ ਵੀ ਜੇ ਤੁਸੀਂ ਮਾਰ ਦਿਓ ਤਾਂ ਗੱਡੀ ਤੁਹਾਡੀ ਵੀ ਨਹੀਂ ਕੋਈ ਜਾਣੀ ਅਤੇ ਤੁਹਾਡੀ ਵੀ ਮਾਰ ਦੇਣੀ ਆ। ਅਤੇ ਫਿਰ ਉੱਥੋਂ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਜਾਓ ਤੁਸੀਂ, ਤਾਂ ਉਹਨਾਂ ਨੂੰ ਆਖਿਆ ਵੀ ਤੁਸੀਂ ਵੀ ਜਾਓ। ਅੱਛਾ, ਮੁਸਲਮਾਨ ਫਿਰ ਉੱਧਰ ਲੰਘ ਗਏ, ਤੁਸੀਂ ਫਿਰ ਇੱਧਰ ਆ ਗਏ? ਇੱਧਰ ਆ ਗਏ ਬਸ। ਅਤੇ ਇਹ ਫਿਰ ਮਤਲਬ ਬਣ ਗਿਆ ਇੱਕ ਵਾਰੀ ਕਿ ਪਹਿਲਾਂ ਵੱਟ ਟੁੱਕ ਦਾ ਮਾਹੌਲ? ਹਾਂਜੀ, ਇੰਨੀ ਟਰੱਕ ਸੀ, 100 ਟਰੱਕ ਸੀ ਅਤੇ ਜਨਤਾ ਵਿੱਚ ਘਬਰਾਈ ਨਾ ਜਨਾਨੀਆਂ? ਜਨਾਨੀਆਂ ਘਬਰਾ ਗਏ ਹਨ, ਵਿੱਚ ਬੱਚੇ ਰੋਂਦੇ ਹਨ, ਮੀਂਹ ਪੈਂਦਾ ਸੀ ਉੱਤੇ ਅਤੇ ਬੱਚੇ ਵਿੱਚ ਰੋਂਦੇ ਹਨ ਬਈ ਖੁਰੇ ਕੀ ਬਣਨਾ ਅਤੇ ਕੀ ਨਹੀਂ, ਨਾ ਕਿ ਕੋਈ ਸਮਾਨ ਸੀ, ਕੋਈ ਚੀਜ਼ ਨਹੀਂ ਸੀ, ਇੱਦਾਂ ਹੀ ਹੱਥੀ ਜਿਕਰਾਂ ਹੁਣ ਬੈਠੇ ਹਾਂ, ਇਸ ਤਰ੍ਹਾਂ ਹੱਥੀ ਕੋਈ ਚੀਜ਼ ਨਹੀਂ ਸੀ, ਕੋਈ ਗੱਲ ਨਹੀਂ ਬਾਤ ਨਹੀਂ, ਅਤੇ ਬੱਚੇ ਵਿਚਾਰੇ ਰੋਂਦੇ ਹਨ ਵਿੱਚ ਅਤੇ ਉਹ ਫਿਰ ਬੜੀ ਮੁਸ਼ਕਲ ਆਏ। ਸਮਾਨ ਸਮੂਨ ਆਪਣਾ ਕੋਈ ਨਾ ਨਾਲ? ਕੋਈ ਸਮਾਨ ਨਹੀਂ ਆਉਂਦਾ, ਕੋਈ ਲੈਣਾ ਨਹੀਂ ਜਾਣਾ। ਅਤੇ ਉਦੋਂ ਫਿਰ ਬਾਅਦ ਵਿੱਚ ਅੰਮ੍ਰਿਤਸਰ ਕਿੱਥੇ ਆਏ ਫਿਰ ਤੁਸੀਂ? ਅੰਮ੍ਰਿਤਸਰੋਂ ਫਿਰ ਇੱਥੇ ਆਏ ਹਾਂ ਆਪਣਾ ਬਟਾਲੇ। ਨਹੀਂ, ਅੰਮ੍ਰਿਤਸਰ ਕਿੱਥੇ ਰਹੇ ਤੁਸੀਂ ਪਤਾ ਕੁਛ? ਪਲੇਟਫਾਰਮ 'ਤੇ ਰਹੇ ਹਾਂ, ਅੰਮ੍ਰਿਤਸਰ ਸਟੇਸ਼ਨ 'ਤੇ। ਹਾਂਜੀ, ਅਤੇ ਸਟੇਸ਼ਨੋਂ ਫਿਰ ਪੁਲਿਸ ਨੇ ਜਾਂ ਕਿ ਫੌਜ ਨੇ ਤੁਹਾਨੂੰ ਫਿਰ ਚੁੱਕਿਆ ਉੱਥੋਂ? ਫੌਜ ਨਹੀਂ, ਉੱਥੇ ਫਿਰ ਗੱਡੀ ਆਈ ਸੀ। ਹਾਂਜੀ, ਬਟਾਲੇ ਨੂੰ ਜਾਣ ਵਾਲੀ ਜਿਹੜੀ ਆ ਪਠਾਨਕੋਟ ਵਾਲੀ, ਉਹ ਗੱਡੀ 'ਚ ਅਸੀਂ ਬਹਿ ਗਏ ਹਾਂ ਟਿਕਟਾਂ ਲਾ ਕੇ। ਤੇ ਨਹੀਂ, ਤੁਸੀਂ ਜਿਵੇਂ ਆਏ ਨਹੀਂ ਪਹਿਲਾਂ ਕਦੀ ਇੱਧਰ, ਹਾਂਜੀ, ਤੁਹਾਨੂੰ ਇੱਧਰ ਦੇ ਇਲਾਕੇ ਦਾ ਪਤਾ ਵੀ ਨਹੀਂ ਹੋਣਾ ਕਿ ਅੰਮ੍ਰਿਤਸਰ ਜਾਂ ਬਟਾਲੇ ਦਾ? ਉੱਥੇ ਸਾਡੇ ਰਿਸ਼ਤੇਦਾਰ ਆਏ ਹਨ ਅਗੇਤੇ। ਅੱਛਾ ਜੀ, ਅਤੇ ਉਹਨਾਂ ਨੂੰ ਪਤਾ ਸੀ ਵੀ ਸਾਡੇ ਰਿਸ਼ਤੇਦਾਰ, ਸਾਨੂੰ ਪਤਾ ਵੀ ਸਾਡੇ ਰਿਸ਼ਤੇਦਾਰ ਬਟਾਲੇ ਆਏ ਨੇ, ਉਹਨਾਂ ਕੋਲ ਚਲੇ ਜਾਈਏ। ਅਤੇ ਉਹਨਾਂ ਦੀ ਖਬਰ ਤੁਹਾਡੇ ਕਿੱਦਾਂ ਆਈ? ਹਾਂਜੀ, ਨਾ ਕਿ ਜਾਂ ਕੋਈ ਨਾਲ ਹੀ ਉਸ ਟਾਈਮ ਦਾ ਮਤਲਬ ਖਬਰ ਹੀ ਬੜੀ ਔਖੀ ਪਹੁੰਚਦੀ ਹੋਣੀ ਇੱਧਰ ਉੱਧਰ? ਉਹਨਾਂ ਦੀ ਖਬਰਾਂ ਉੱਥੇ ਆਉਂਦੇ ਜਾਂਦੇ ਰਹਿੰਦੇ ਸਭ, ਬਟਾਲੇ ਕੈਂਪ ਲੱਗਾ ਹੈ। ਆਪਣੇ ਕੈਂਪ ਦੇ ਵਿੱਚ ਚਲੇ ਗਏ ਸੀ, ਉੱਥੇ ਗੱਡੀ ਉੱਤਰ ਕੇ ਉੱਥੇ ਪੁੱਛ ਲਿਆ ਵੀ ਕੈਂਪ ਕਿੱਥੇ ਲੱਗਾ ਅਤੇ ਉੱਥੇ ਉਹ ਜਿਹੜਾ ਬੱਸਾਂ ਵਾਲਾ ਅੱਡਾ ਉਹਦੇ ਪਰਾਂ ਕੈਂਪ ਹੀ ਹੈ। ਹਾਂਜੀ, ਉੱਥੇ ਜਾ ਕੇ ਫਿਰ ਜਿਹੜਾ ਮਰਜ਼ੀ ਚਲ ਜਾਂਦਾ ਸੀ ਕਿ ਜਾਂ ਲਿਖਾਉਣਾ ਪੈਂਦਾ ਸੀ ਕਿ ਮੈਂ ਆਇਆ ਕੋਈ ਉੱਧਰੋਂ? ਨਹੀਂ, ਲਿਖਾਉਣੇ ਪੈਂਦਾ ਸੀ ਵੀ ਮੈਂ ਫਲਾਣੇ ਤੋਂ ਆਇਆ।
ਤੇ ਉਹ ਮੰਨ ਹੁਣ ਤਾਂ ਜਿਵੇਂ ਆਧਾਰ ਕਾਰਡ ਵੋਟਰ ਕਾਰਡ ਬਣਦੇ ਆ ਰਾਸ਼ਨ ਕਾਰਡ ਉਦੋਂ ਫਿਰ ਮਤਲਬ ਕੋਈ ਸਬੂਤ ਨਹੀਂ ਹੁੰਦਾ ਕਿ ਤੁਸੀਂ ਉਧਰੋਂ ਉੱਥੋਂ ਆਏ ਹੋ ਉਸ ਏਰੀਏ ਤੋਂ ਹਾਂਜੀ ਉਹਨਾਂ ਦਾ ਸਬੂਤ ਇਹੋ ਸਾਨੂੰ ਉਹਨਾਂ ਕਾਰਡ ਬਣਾ ਕੇ ਦਿੱਤੇ ਹਾਂ ਅਤੇ ਕਾਰਡ ਬਣਾ ਕੇ ਤਾਂ ਫਿਰ ਅਸੀਂ ਛੋਲੇ ਸਾਨੂੰ ਦਿੰਦੇ ਖਾਣ ਲਈ ਕਿਉਂ ਆਮ ਰਾਸ਼ਨ ਤਾਂ ਆਏ ਨਹੀਂ ਸੀ ਛੋਲਿਆਂ ਛਾਲਿਆਂ ਨਾਲ ਗੁਜ਼ਾਰਾ ਕਰਨਾ ਫਿਰ ਸਾਨੂੰ ਉਹਨਾਂ ਨੇ ਅੱਡ ਦੇਣਾ ਆਪਣਾ ਕੀ ਨਾਮ ਹੈ ਜਿਹੀ ਦਾਲ ਦੇਣੀ ਫਿਰ ਆਪਣਾ ਆਟਾ ਬੇਸਣ ਦਾ ਦੇਣਾ ਕੋਈ ਥੋੜ੍ਹਾ ਬਹੁਤਾ ਕਿਤੇ ਕਣਕ ਦਾ ਵੀ ਦੇ ਹਲਣਾ ਇੱਦਾਂ ਦਾ ਸਿਲਸਿਲਾ ਕਰਕੇ ਫਿਰ ਟਾਈਮ ਪਾਸ ਕਰਕੇ ਅਤੇ ਫਿਰ ਅਸੀਂ ਇੱਥੇ ਸ਼ਾਮ ਭਰੇ ਆਇਆ ਜਦੋਂ ਫਿਰ ਉਦੋਂ ਤੁਸੀਂ ਆਏ ਅਤੇ ਬਾਅਦ ਵਿੱਚ ਫਿਰ ਆਉਂਦਿਆਂ ਫਿਰ ਵੱਡ ਟੁੱਕ ਜਿਹੜੀ ਰਾਜ ਕਿਤੇ ਹੋਈ ਮਿਲੀ ਤੁਹਾਨੂੰ ਨਹੀਂ ਮਿਲੀ ਕਿਤੇ ਅੱਛਾ ਅੱਛਾ ਬੋਲੋ ਨਹੀਂ ਮਿਲੀ ਕਿਤੇ ਤੁਸੀਂ ਵੇਖੇ ਨਹੀਂ ਫਿਰ ਵੱਡ ਟੁੱਕ ਮਗਰੋਂ ਬਾਅਦ 'ਚ ਆਏ ਅਸੀਂ ਅੱਛਾ ਬਾਅਦ 'ਚ ਆਏ ਹਾਂ ਉਦੋਂ ਫਿਰ ਵੱਡ ਟੁੱਕ ਤੁਹਾਡੇ ਹੁੰਦਿਆਂ ਨਹੀਂ ਹੋਈ ਕਿਤੇ ਵੀ ਸਾਡੇ ਵੱਡ ਟੁੱਕ ਹੋਈ ਸੀ ਇੱਕ ਲਾਗੇ ਉਹ ਕੀ ਨਾਮ ਹੈ ਡੱਡੀਆਂ ਹਨ ਇੱਕ ਗੋਤਾ ਸੀ ਸਾਡੇ ਪਠਾਣਾ ਲੱਗਦਾ ਸੀ ਅਤੇ ਪੂੰਗ ਹਨ ਜਦੋਂ ਅੱਗ ਲੱਗੀ ਅਤੇ ਫਿਰ ਸਾਡੇ ਜਿਹੜੇ ਬੱਚੇ ਹਨ ਉਹਨਾਂ ਨੇ ਲੋਕਾਂ ਨੇ ਆਖਿਆ ਵੀ ਜੇ ਤੁਸੀਂ ਇੱਥੇ ਸਾਡੇ ਵਿੱਚ ਬਹਿ ਜਾਓ ਤੁਹਾਨੂੰ ਕੋਈ ਆਣ ਕੇ ਮਾਰ ਨਾ ਦੇਵੇ ਮੁਸਲਮਾਨ ਕਿਹੜੇ ਮਹੀਨੇ 'ਚ ਮਤਲਬ ਹੋਇਆ ਸੀ ਸਾਰਾ ਕੁਛ ਉਦੋਂ ਭਾਦੋਂ ਦਾ ਮਹੀਨਾ ਸੀ ਮੇਰੇ ਖਿਆਲ 'ਚ ਇਹੋ ਜਿਹਾ ਸੀ ਗਰਮੀ ਸੀ ਨਕਸ਼ਾ ਚੇਤਾ ਕੋਈ ਆਪਣਾ ਕਿਸ ਤਰ੍ਹਾਂ ਦਾ ਪਿੰਡ ਤੁਹਾਡਾ ਸਾਡਾ ਪਿੰਡ ਨਕਸ਼ਾ ਕੋਈ ਨਕਸ਼ਾ ਨਹੀਂ ਦਿੱਤਾ ਤੁਹਾਡਾ ਆਪਣਾ ਘਰ ਕਿਸ ਤਰ੍ਹਾਂ ਦਾ ਜੀ ਘਰ ਸਾਡਾ ਇਸ ਤਰ੍ਹਾਂ ਦਾ ਜੀ ਇੱਕ ਨਾ ਆਹ ਘਰ ਕੱਚੇ ਘਰ ਹਨ ਅਤੇ ਇੱਕ ਚਾਚਾ ਸੀ ਉਹਦਾ ਵੀ ਕੱਚਾ ਘਰ ਸੀ ਅਤੇ ਇੱਕ ਸਾਡਾ ਲਾਗੇ ਭੂਆ ਸੀ ਉਹਦਾ ਵੀ ਕੱਚਾ ਘਰ ਸੀ ਇੱਕ ਹੋਰ ਸਾਡੇ ਚਾਚੇ ਹਨ ਦੋ ਤਿੰਨ ਉਹਨਾਂ ਦੇ ਵੀ ਕੱਚੇ ਹੀ ਘਰ ਹਨ ਸਾਰੇ ਮਤਲਬ ਕੱਚੇ ਹੀ ਘਰ ਹਨ ਕੋਈ ਪੱਕਾ ਨਹੀਂ ਹਾਂਜੀ ਚਾਚਾ ਰਹਿ ਗਿਆ ਵਿਆਹ ਸੀ ਬੱਚੇ ਹਨ ਉਹਦੇ ਉਹਦੇ ਨਾਂ ਸੀ ਮੁਨਸ਼ੀ ਕਿਸ ਤਰ੍ਹਾਂ ਚਾਚਾ ਮਤਲਬ ਤੁਹਾਡੇ ਫਾਦਰ ਸਾਹਿਬ ਵੱਡਾ ਸੀ ਕਿ ਛੋਟਾ ਛੋਟਾ ਸੀ ਅੱਛਾ ਤੇ ਉਹ ਕਿਸ ਤਰ੍ਹਾਂ ਰਹਿ ਗਿਆ ਫਿਰ ਉਹਦੇ ਡੰਗਰ ਸੀ ਇੱਕ ਆਉਂਦਾ ਸੀ ਵੀ ਮੇਰੇ ਕੋਲ ਪੈਸਾ ਕੋਲ ਕੋਈ ਨਹੀਂ ਤੇ ਮੈਂ ਡੰਗਰ ਵਿਕ ਜਾਂਦੇ ਨੇ ਇੱਕ ਮਹੀਂ ਬੜੀ ਵੱਡੀ ਉਹ ਦੁੱਧ ਦਿੰਦੀ ਸੀ ਬੜਾ ਅਤੇ ਉਹ ਮਹੀਂ ਕਿਲੋ ਘਿਓ ਕੱਢਦੀ ਸੀ ਉਹ ਕਹਿੰਦਾ ਵੀ ਮੈਂ ਮਹੀਂ ਵੇਚ ਕੇ ਅਤੇ ਫਿਰ ਜਾਣਾ ਅਤੇ ਉਹ ਮੁੜ ਕੇ ਆਇਆ ਨਹੀਂ ਉਹ ਮਤਲਬ ਬਚ ਗਿਆ ਕਿ ਜਾਂ ਕਿਤੇ ਪਤਾ ਨਹੀਂ ਹੁਣ ਬਚ ਗਿਆ ਹੁਣ ਅਜੇ ਤਾਂ ਨਹੀਂ ਆਇਆ ਅਤੇ ਉਹ ਕਿੰਨੇ ਜਾਣੇ ਜੀ ਸੀ ਉਹਦੇ ਟੱਬਰ 'ਚ ਕਿੰਨੇ ਬੱਚੇ ਸੀ ਜਾਂਦੇ ਉਹਦੇ ਬੱਚੇ ਉਦੋਂ ਤਿੰਨ ਹਨ ਕੀ ਨਾਂ ਕੀ ਸੀ ਉਹਨਾਂ ਦੇ ਇੱਕ ਨਾਂ ਸੀ ਹੰਸੂ ਇੱਕ ਨਾ ਚੰਦਨ ਇੱਕ ਕੁੜੀ ਸੀ ਉਹਦੇ ਨਾਲ ਫਾਤਮਾ ਸੀ ਮੁਸਲਮਾਨ ਨੇ ਨਾਂ ਰੱਖੇ ਹਨ ਉਹਨਾਂ ਨੇ ਅੱਛਾ ਹਾਂਜੀ ਅਤੇ ਕਿੰਨੇ ਭਰਾ ਸੀ ਤੁਹਾਡੇ ਪਿਤਾ ਜੀ ਦੇ ਦੋ ਭਰਾ ਅੱਛਾ ਦੋ ਹੀ ਭਰਾ ਸੀ ਇੱਕ ਤੁਸੀਂ ਫਿਰ ਇੱਧਰ ਆ ਗਏ ਅਤੇ ਇੱਕ ਉੱਧਰ ਆ ਗਏ ਅਤੇ ਉਹ ਤੋਂ ਬਾਅਦ ਮਤਲਬ ਵੰਡ ਤੋਂ ਬਾਅਦ ਵੀ ਅਤੇ ਕੋਈ ਗੱਲਬਾਤ ਜਾਂ ਉੱਧਰੋਂ ਇੱਧਰ ਕੋਈ ਕਦੇ ਨਹੀਂ ਕੋਈ ਹੋਈ ਤੁਹਾਡੇ ਆਪਸ 'ਚ ਨਾ ਕੋਈ ਗੱਲਬਾਤ ਨਹੀਂ ਹੋਈ ਕਦੇ ਕਦੇ ਕੋਈ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਨਾ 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 ਉੱਧਰੋਂ ਨਾ ਇੱਧਰੋਂ ਨਾ ਮਤਲਬ ਇੱਥੇ ਆਪਣੇ ਪਰਿਵਾਰ ਦੇ ਵਿੱਚ ਜੀ ਪਾਲਣੇ ਦਿਹਾੜੀ ਕਰਨੀ ਤੇ ਮੁਸ਼ਕਲ ਸੀ ਨਾ ਤੇ ਜੀ ਪਾਲਣੇ ਹੁੰਦੇ ਆ ਫੁਰਸ਼ਤ ਨਹੀਂ ਪਈ ਉੱਥੇ ਪਹੁੰਚਣ ਦੀ ਇੱਥੇ ਜੀ ਉੱਧਰ ਪਹੁੰਚੇ ਤੇ ਇੱਧਰ ਬਾਕੀ ਜੀ ਅੱਠ ਲਾ ਜਿਹੜੇ ਹਨ ਭੁੱਖੇ ਮਰਦੇ ਹਨ ਆ ਕਰਕੇ ਤੇ ਫਿਰ ਉਹਨਾਂ ਨੂੰ ਹਾਂਜੀ ਅਸੀਂ ਭੈਣ ਭਰਾ ਤਿੰਨ ਭਰਾ ਹਾਂ ਅਤੇ ਚਾਰ ਭੈਣਾਂ ਸੀ ਸਾਰਿਆਂ ਦੇ ਨਾਂ ਤੋਂ ਇਹੋ ਜਿਹੀ ਇੱਕ ਨਾਂ ਨੀਫੋ ਸ਼ਰੀਫੋ ਅਤੇ ਇੱਕ ਨਾਂ ਇਹੋ ਜਿਹੇ ਨਾਂ ਹਨ ਚਾਰੇ ਭੈਣ ਭਰਾ ਹਨ ਮੈਨੂੰ ਖਿਆਲ ਵੀ ਭੁੱਲ ਗਿਆ ਇੱਕ ਨਾਂ ਬੰਸੋ ਸੀ ਇੱਕ ਨਾਂ ਕੋਈ ਇਹੋ ਜਿਹੇ ਨਾਂ ਸੀ
ਸਭ ਤੋਂ ਵੱਡਾ ਕਿਹੜਾ ਇਹਦਾ ਭੈਣ ਹੀ ਕਿ ਨਾ ਭੈਣਾਂ ਹਨ ਮੇਰੀਆਂ ਦੋ ਵੱਡੀਆਂ ਕਿਹੜੀ ਕਿਹੜੀ ਭਲਾ ਇੱਕ ਨਾ ਤੇ ਸ਼ਰੀਫ ਹੋਈ ਤੇ ਇੱਕ ਨਾ ਦਿੱਲੀ ਹੋਈ ਅੱਛਾ ਹਾਂਜੀ ਕਿੰਨੀਆਂ ਕੁ ਵੱਡੀਆਂ ਹਨ ਤੁਹਾਡੇ ਨਾਲ ਮੇਰੇ ਨਾਲ ਵੱਡੀਆਂ ਹਨ ਕੋਈ ਇੱਕ ਤੇ ਦੋ ਤਿੰਨ ਸਾਲ ਵੱਡੀ ਸੀ ਅਤੇ ਇੱਕ ਕੋਈ ਦੋ ਸਾਲ ਛੋਟੀ ਸੀ ਅੱਛਾ ਜੀ ਮੇਰੇ ਤੋਂ ਵੱਡੀਆਂ ਉਹ ਸਾਰੇ ਕਿੱਧਰ ਵਿਆਹੇ ਗਏ ਭੈਣ ਭਰਾ ਤੁਹਾਡੇ ਉਹ ਇੱਧਰ ਹੀ ਆਣ ਕੇ ਵਿਆਹੇ जवान होना धी जवान होनी तो वह भी अपने चारा करना मुंडे वाले भी चारा करना चलो विह दई जवान होने हाँ जी पहला होना मुकलावा उन्होंने कई तो महीने महीने बाद जाके मुकलावा लियाँ हैं कई छे छे महीने भी लियाँ हैं तो कई मुड़ के जिते जिस दिन भी जो जाके दिल करे उस तरह करते नहीं मुकलावा मगरों ही होंगे ना पहला थोड़ा ही उन्हें कुड़ी ला के जाना जी फिर मतलब कुड़ी ला के तुर जाना उन्हें डोला ला जाना तो कुड़ी ने फिर आ जाना वापस आ जाना ते फिर मुकलावा होंदा है हुण ते मुकलावा नाल ही कर देंदे आ ना काम नबेड़ ही देंदे आ हां जी हां जी मुकलावा बाद च होंदा है अच्छा अच्छा हां जी फिर तुहानू फिर इत्थे आ गए फिर किन्ने चिर लग गया सेट होण ते मतलब इत्थे बैठण ते तंगी पे जे घर बार बनाउण ते या किदां सानू कोई लग ही गए होणे ना उदों असीं उदों 5-6 साल हो गए होणे ने आया उत्थों ते फिर सानू इत्थे उदों दे आण के आहो महा सट होए ने महा जी व्याहे ने ਇਹੋ ਥਾਂ ਥੂੰ ਬਣਾਇਆ ਅਤੇ ਅੱਗੇ ਮੁੰਡੇ ਮੁੰਡੇ ਆ ਤਾਂ ਉਹ ਵੀ ਆਸਰਾ ਨਹੀਂ ਕੋਈ ਉਹੋ ਜਿਹਾ ਕਰਦੇ ਹੁਣ ਤੁਹਾਡਾ ਪਰਿਵਾਰ ਕਿੰਨਾ ਅੱਗੋਂ ਸਾਡਾ ਪਰਿਵਾਰ ਹੈ ਜੀ ਮੇਰੇ ਹਜੇ 4 ਲੜਕੀਆਂ ਹੈ ਅਤੇ 5 ਲੜਕੇ ਹੈ ਅਤੇ ਸਾਰੇ ਵਿਆਹੇ ਆ ਅਤੇ ਲੜਕੀਆਂ ਵਿਆਹੀਆਂ ਆ ਰਹੇ ਅਤੇ ਲੜਕੇ ਸਾਰੇ ਇੱਥੇ ਕਿ ਜਾਂ ਬਾਹਰ ਅੰਦਰ ਕੋਈ ਇੱਥੇ ਹੀ ਨੇ ਲੋਕ ਤਾਂ ਆ ਇੱਥੇ ਰਹਿੰਦੇ ਨੇ ਅਤੇ ਇੱਕ ਉੱਧਰ ਰਹਿੰਦਾ ਹੈ ਅਤੇ ਇੱਕ ਇੱਥੇ ਅਮਰਾਸ ਰਹਿੰਦਾ ਅੱਛਾ ਉਹ ਵੀ ਫਿਰ ਦਿਹਾੜੀ ਟੱਪਾ ਹੀ ਕਰਦੇ ਹਾਂ ਦਿਹਾੜੀ ਟੱਪਾ ਹੀ ਕਰਦੇ ਆ ਅਤੇ ਬਾਬਾ ਜੀ ਉਦੋਂ ਜਿਵੇਂ ਤੁਸੀਂ ਮਾਲ ਡੰਗਰ ਉਹਨਾਂ ਦਾ ਰਹਿ ਗਿਆ ਚਾਚੇ ਦਾ ਤੁਹਾਡਾ ਨਹੀਂ ਫਿਰ ਉੱਥੇ ਹੈਗਾ ਤੁਸੀਂ ਸਾਡੇ ਮਾਲ ਥੋੜ੍ਹਾ ਹੀ ਤਾਂ ਅਸੀਂ ਛੱਡ ਕੇ ਆ ਗਏ ਬੱਜਾ ਬਜਾ ਹੀ ਛੱਡ ਕੇ ਆ ਗਏ ਉਹਨਾਂ ਨੂੰ ਆਖਿਆ ਇਹਨੂੰ ਪਾਣੀ ਛੱਡ ਲਾ ਖੜੋ ਪੱਠੇ ਪਾ ਖੜੋ ਤੋਂ ਲੈ ਗਏ ਹੁਣ ਇਹਨੂੰ ਦੱਸ ਗਏ ਨਹੀਂ ਚੁੱਪ ਕਰਕੇ ਹੀ ਆ ਗਏ ਹਾਂ ਚੁੱਪ ਕਰਕੇ ਰਾਤ ਚੋਰੀ ਆਏ ਹਨ ਤਾਂ ਉਹਨਾਂ ਨੂੰ ਆਖਿਆ ਵੀ ਇਹਨਾਂ ਪੱਠੇ ਛੱਠੇ ਪਾ ਖੜੋ ਜੀ ਅਸੀਂ ਕਿਤੇ ਗਾਂਵ ਪਿਛਾਂ ਗਏ ਅਤੇ ਫਿਰ ਇਹਨਾਂ ਨੇ ਕਿਤੇ ਮੁਸਲਮਾਨਾਂ ਨਾਲ ਗੱਲ ਕਰਦੇ ਤਾਂ ਫਿਰ ਸਾਨੂੰ ਵੀ ਨਾ ਮਾਰ ਦੇਣਾ ਹੈ ਕਿ ਨਹੀਂ ਅਤੇ ਉਹ ਇਸ ਕਰਕੇ ਤਾਂ ਫਿਰ ਅਸੀਂ ਆਖਿਆ ਵੀ ਅਸੀਂ ਤਾਂ ਇਹ ਨਹੀਂ ਆਖਿਆ ਵੀ ਅਸੀਂ ਚਲੇ ਜਾਣਾ ਅਤੇ ਫਿਰ ਪਿੰਡ ਤੁਹਾਡੇ ਦੇ ਵਿੱਚ ਉਦੋਂ ਜਿਵੇਂ ਹੁਣ ਹਰ ਪਿੰਡ 'ਚ ਗੁਰਦੁਆਰਾ ਵਾ ਮੰਦਰ ਜਾਂ ਮਸੀਤ ਹੁੰਦੀ ਆ ਹਾਂਜੀ ਉਦੋਂ ਵੀ ਇਸ ਤਰ੍ਹਾਂ ਹਰ ਪਿੰਡ 'ਚ ਹੁੰਦਾ ਸੀ ਸਾਰਾ ਕੁਛ ਹਰ ਪਿੰਡ 'ਚ ਵੀ ਮਸੀਤ ਹੁੰਦੀ ਸੀ ਅੱਛਾ ਤੁਹਾਡੇ ਪਿੰਡ ਕੀ ਜੋ ਗੁਰਦੁਆਰਾ ਸੀ ਮਸੀਤ ਕੀ ਮਸੀਤ ਸੀ ਕਿਸ ਕੀ ਮਾਹੌਲ ਹੁੰਦਾ ਸੀ ਉਦੋਂ ਕਿਹੋ ਜਿਹੇ ਹੁੰਦੀਆਂ ਸੀ ਮਸੀਤਾਂ ਉਹ ਸਾਰੇ ਨਮਾਜ਼ਾਂ ਪੜ੍ਹਦੇ ਅੱਛਾ ਜੀ ਨਮਾਜ਼ ਪੜ੍ਹਦੇ ਵਿਸਾਖੀ ਹੋਣੀ ਜਾਂ ਦਿਵਾਲੀ ਹੋਣੀ ਤੇ ਜਾਂ ਲੋਹੜੀ ਹੋਣੀ ਇਹੋ ਜਿਹੇ ਤਿਉਹਾਰ ਮਨਾਉਂਦੇ ਸੀ ਲੋਕ ਹਾਂਜੀ ਆ ਨਹੀਂ ਹੁਣ ਕਦੀ ਕੋਈ ਤੇ ਕਦੀ ਕੋਈ ਉਹ ਨਹੀਂ ਉਦੋਂ ਨਹੀਂ ਜਿਸ ਤਰ੍ਹਾਂ ਮੇਲੇ ਮੂਲੇ ਲੱਗਦੇ ਇੱਥੇ ਸਾਡੇ ਜਗ੍ਹਾ ਮੇਲੇ ਲੱਗਦੇ ਸੀ ਹਾਂ ਸਾਡੇ ਮੇਲੇ ਲੱਗਦੇ ਸੀ ਉੱਥੇ ਇੱਕ ਘੋੜਾ ਪੀਰ ਸੀ ਜਗ੍ਹਾ ਉੱਥੇ ਮੇਲਾ ਲੱਗਦਾ ਸੀ ਬੜਾ ਤਗੜਾ ਸਰੋਹ ਮੇਲਾ ਲੱਗਦਾ ਸੀ ਹਾਂਜੀ ਉੱਦਾਂ ਦਾ ਹੈ ਹੁਣ ਤੁਹਾਡਾ ਨਹੀਂ ਕੋਈ ਜੀ ਕੀਤਾ ਕਿ ਕਿਤੇ ਮੌਕਾ ਮਿਲੇ ਤਾਂ ਉੱਦਾਂ ਜਾਣ ਨੂੰ ਨਹੀਂ ਸਾਡਾ ਹੁਣ ਕਿੱਥੇ ਕਰਨਾ ਅਗਲਾ ਪਰਿਵਾਰ ਤਾਂ ਜਾਂਦਾ ਨਹੀਂ ਤਾਂ ਉਹਨਾਂ ਨੂੰ ਕੀ ਪਤਾ ਕੌਣ ਹੈ ਅਤੇ ਕੌਣ ਨਹੀਂ ਤਾਂ ਸਾਡੀ ਤਾਂ ਹੁਣ ਅਸੀਂ ਤਾਂ ਅੰਮ੍ਰਿਤਸਰ ਵੀ ਜਾਣਾ ਸਾਨੂੰ ਮੁਸ਼ਕਲ ਹੈ ਨਾ ਚਲੋ ਠੀਕ ਹੈ ਬਾਕੀ ਕੋਈ ਮਤਲਬ ਜੇ ਉੱਧਰੋਂ ਆ ਵੀਡੀਓ ਤੁਹਾਡੀ ਕੋਈ ਵੇਖੇ ਹਾਂਜੀ ਤੇ ਜੇ ਉੱਧਰੋਂ ਕੋਈ ਤੁਹਾਨੂੰ ਕੰਟੈਕਟ ਕਰੇ ਤਾਂ ਫਿਰ ਤੁਹਾਨੂੰ ਕਿੱਦਾਂ ਲੱਗੇ ਸਾਨੂੰ ਹੁਣ ਸਾਡਾ ਪਰਿਵਾਰ ਹੋਏਗਾ ਸਾਨੂੰ ਪਤਾ ਲੱਗੇਗਾ ਸਾਡਾ ਨਾਂ ਰਹੇਗਾ ਜਾਂ ਅਸੀਂ ਉਹਨਾਂ ਦਾ ਨਾਂ ਲਾਂਗੇ ਤਾਂ ਫਿਰ ਹੀ ਪਤਾ ਲੱਗੇਗਾ ਨਹੀਂ ਹੋ ਸਕਦਾ ਕਿ ਵੀਡੀਓ ਉੱਧਰ ਜਾਵੇ ਹਨਾ ਉਹ ਵੇਖਣ ਜਿੱਦਾਂ ਤੁਸੀਂ ਆਪਣੇ ਪਰਿਵਾਰ ਦੇ ਦੱਸਿਆ ਨਾ ਸਾਰੇ ਭਰਾਵਾਂ ਦਾ ਨਾਂ ਭੈਣਾਂ ਦਾ ਨਾਂ ਇਹ ਹੁਣ ਉੱਧਰ ਜਾ ਕੇ ਜੇ ਵੀਡੀਓ ਸੁਣਨਗੇ ਨਾ ਫਿਰ ਉਹਨਾਂ ਨੂੰ ਪਤਾ ਲੱਗੇਗਾ ਵੀ ਹਾਂ ਇਹ ਪਰਿਵਾਰ ਤੇ ਹੈਗਾ ਸੀ ਕ੍ਰਿਸ਼ਨ ਲਾਲ ਜਿਹੜਾ ਸੀ ਉਹ ਵੀ ਸਾਡਾ ਇੱਕ ਹੈਗਾ ਸੀ ਸਾਡੇ ਪਿੰਡ ਦਾ ਸੀ ਜਾਂ ਪਿੰਡ ਦੇ ਬੰਦੇ ਹਨਗੇ ਵੇਖ ਕੇ ਤੇ ਉਹਨਾਂ ਨੂੰ ਫਿਰ ਯਾਦ ਆਏਗੀ ਵੀ ਵਾਕਈ ਫਿਰ ਉਹਨਾਂ ਨੂੰ ਪਤਾ ਲੱਗੇਗਾ ਵੀ ਉਹ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਇੱਕ ਸ਼ਾਮਪੁਰਾ ਪਿੰਡ ਦੇ ਵਿੱਚ ਡੇਰਾ ਬਾਬਾ ਨਾਨਕ ਲੱਗਾ ਡੇਰਾ ਬਾਬਾ ਨਾਨਕ ਦੇ ਦੱਸਿਆ ਨਹੀਂ ਕੋਰੀਡੋਰ ਬਣਿਆ ਤੇ ਕੋਰੀਡੋਰ ਜਿਹੜਾ ਡੇਰਾ ਬਾਬਾ ਗੁਰਦਾਸਪੁਰ ਜ਼ਿਲ੍ਹਾ
ਤੇ ਡੇਰਾ ਬਾਬਾ ਨਾਨਕ ਹੁਣ ਤੇ ਤਸੀਰ ਹੀ ਹੈ ਨਾ ਤੇ ਸ਼ਾਮਪੁਰਾ ਪਿੰਡ ਹੈ ਚੇਤੇ ਯਾਰ ਦੋਸਤ ਬਥੇਰੇ ਹਨ ਉਹਨਾਂ ਦੇ ਵੀ ਨਾਂ ਬਦਲ ਬਦਲ ਗਏ ਨੇ ਚਲੋ ਨਹੀਂ ਉਦੋਂ ਜਿਹੜੇ ਤੁਸੀਂ ਨਾਵਾਂ ਤੋਂ ਹੀ ਪਤਾ ਲੱਗਣਾ ਇੱਕ ਦੂਜੇ ਨੂੰ ਵੀ ਜਿਸ ਤਰ੍ਹਾਂ ਹੁਣ ਤੁਸੀਂ ਨਾਂ ਦੱਸੋਗੇ ਤੇ ਉਹਨਾਂ ਨੂੰ ਪਤਾ ਲੱਗੇਗਾ ਸੁਣ ਕੇ ਵੀਡੀਓ ਵੀ ਆਹ ਫਲਾਣਾ ਬੰਦਾ ਸਾਡੇ ਪਿੰਡ 'ਚ ਵਾਕਈ ਹੁੰਦਾ ਸੀ ਹਾਂਜੀ ਸਿੱਧਾ ਨਾਂ ਰੱਖਿਆ ਜੀ ਮੈਨੂੰ ਚੇਤਾ ਭੁੱਲ ਗਿਆ ਉਹਨਾਂ ਨਾਵਾਂ ਦਾ ਤੇ ਉਹ ਭੁੱਲ ਜਾਂਦੇ ਨੇ ਚੇਤੇ ਜ਼ਿਆਦਾ ਸਮਾਂ ਚੇਤਾ ਚਲੋ ਠੀਕ ਹੈ ਬਾਬਾ ਜੀ ਚੰਗਾ।